अज अपनी जिहड़ी आ मच्छर वाली मशीन चली नहीं गी क्योंकि डब्बी चो मुक गईआं सीखां इस वजह करके। तो हाँ जी, सत श्री अकाल, कितना की हाल चाल, आस करदे तुसीं सारे जणे बहुत ही वधिया होवोगे। शुरू करन लगे अपना अज दा व्लॉग। सो टाइम जिहड़ा हो चुका है 5:30, उठ के कम कार नबेड़ ते आ। हाँ नीलो, नीलो आवाजा मारदी, एक फिल्म आई सी हरभजन मान दी, मिट्टी आवाजा मारदी, अज नीलो आवाजा मारदी। हाँ भुख लगी आ। हाँ कन्न वेखो चक्के किवें कोड़ दीआं लाइटां वांगू। तो लोग भी सारे कैट करीना रीमा सीमा तो सत्ती वर्गियाँ आपका खाना खाई जाएगा। तो इधरों आप चाह पीनी स्टार्ट कर देंगे। तो अज का जोड़ा अपना ब्लॉग आना, सो पिछले ब्लॉग तो देखा माता दिन रिपोर्टा आ गई बिल्कुल नॉर्मल। सारे धन्यवाद जिन्होंने भी सारे ने अरदासा की दुआव की। बाकी अज है अपना इंजन जोड़ा खराब होया पाया है ना खेत, तो उन्होंने सैट वैट करना है। तो क्योंकि फिर कुछ ना कुछ बेहने की लाना, उसे झोना लाना या कुछ होर लाना, सब्जी लानी है, की हिसाब किताब आ सारा कुछ कैट नू। हे रीमा, हाउ आर यू? फाइन बेबी। लो भी आप पीए चाह, क्योंकि सारी रात एसी च पे रहने ना, तो इस वे बद गया जो उठते हैं घंटा डेढ़ घंटा बद गया पसीना निकलता, मुड़का निकलता। हुण धारा चों लगना दविंदर हरियां दा पसीना निकलूगा कि नहीं? मैं तां वैसे भी एसी दे लेके आ रही हूं। एसी थले नहीं, 10 मिनट एसी च 15 मिनट बाहर। जदों मैं पहली वारी दुबई गया सीगा ना, मेरे नाल भी सेम यही कंडीशन सीगी, क्योंकि एसी च कदे रहे नहीं सीगे, ठीक आ। उदों इत्थे भी नहीं, घरे भी नहीं एसी लग्गिया होया सीगा। सो तां करके जदों मैं दुबई जांदे उत्थे लग्गा वी जरनल दा एसी, ते जरनल तुहानूं पता ही आ फिर एंटी आ चीज़ सारिआं नूं सिरे दी। ते उत्थे की हुंदा सी ना, उत्थे हुण सारे गिज्जे हुए सीगे, कंबल कुंबल लैके पए रहिंदे सीगे उह छड्ड के 16-17 ते। ते अपना की होणा, 5 मिनट ए सी वाले कमरे च, 15 मिनट बाहर धुप्पे, 10 मिनट ए सी वाले कमरे च, 15 मिनट बाहर। तो ऐं करके हौली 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 शरीर ढलिया महीने च। उही हाल दविंदर दा, दविंदर दा भी अगली वारी नूं शरीर पूरा सैट होणा गा, है ओए। रात फिर दविंदर पई रही पई रही, इक्कदम मेरे मुक्की मारी। मैं इहनूं की होया गा? कहिंदी ए सी बंद कर दिओ। मैं कहा बंद नहीं हुंदा, थोड़ा कर दिंदे। कहिंदी होर ना घटायो। मैं कहा वधावांगे, घटाउंदे तां नहीं गे, मतलब कि कूलिंग घटा दिंदे आ गे, हैं। लो भी आ जाओ पी लो मित्रो चाह पानी, जिन्हें ही पीना गा। तो लो नज़ारे करो काम कार। हैं जो ए सी बंद करे पखा चल पिया, फिर मैनू नहीं जा गई मुड़ के, मम्मी ने इन्नियां आवाज़ां मारियां। मम्मी ने चाह बनाई हुई सीगी उदों, मैनू नहीं, तुसीं कह के आए सी ना मम्मी नूं की आओ। मैं उन्होंने आवाज मार दियो, फिर काम कार नबेट दे गए यार। साढ़े पता की सोचते सूँ मैं हूँ दसदा सही गल। माता हरगियां कहिंदियां सीगियां भी आपां लाउणियां काम वाली, सो काम वाली आपे गोहा कूड़ा कर जाया करूगी। तो पर चक्कर वह यह हूँ आपां आदत पई, आप टाइम ना काम नबेटते हैं, जिहड़े अपने काम से लगे है ना, सो वह आउणगी आंटी घट्टो घट्ट आउंदी आ, 7-8 बजे आऊ। 7-8 बजे तो पहला कोई भी नहीं आता, तो 8 बजे तो आप सारा काम नबेट के वेले हो जाइएगा गा। तो उ गल फिर ढेरियां तो ला के आप ही रखनिया, सारे गोहे दियां ढेरियां ला के आप रखनिया। आई आंटी चक के सट दूगी, उस तो बाद फिर पशु नवामा कराया। हूँ मैं पशुओं सारे पानी पियाता, नहाते आ, ठीक आ, गोहा मैं भर दिना। दविंदर दविंदर क्या दसना नहीं जी गा? दविंदर दविंदर यार की कि गल हैगी ना, कई कह देंगे है थोड़ा टाइम ब्याहन होया तुम इदा इदा ए काम कर लिया, बई काम तो करना ही पैना गा थोड़ा चिर बाद भी, ठीक आ। ये नहीं कल दविंदर ही, जो वीरपाल होंगी आ वीरपाल भी सैट दी है जो वह टाइम घट आ गा, जो कोई होर काम करी जी दविंदर उन्हें वीरपाल ने सैट देना, नहीं तो दविंदर ने सैट देना। मैं भर के चुका देना गा, सीटन का की आ इतों चकना उत्थे जाके सैट देना गा। शाम जो कह रही डैडी का नहीं टाइम, फिर मैं भी चुका देना उ गल। फिर चलो आ गल बात गा, क्योंकि काम वाले बई आते लेट उदू आप नबेड़ दे आपका काम सारा। है लो जी करता कैमरा, बोलो की बोलना चाहते हो? बाय। चलो ठीक है, ओके बाय बई, चेयर्स। चूलना तार मैं अजे ब्लॉग ही एडिट किया। हाँ जी की हाले वाले ने ताडे बचे हो?
ਲੋ ਵੀ ਕੈਟ ਹਰਕੀਆਂ ਖੜੀਆਂ ਨੇ ਯਾਰ ਇਹ ਨਾਲ ਆਰਾਮ ਕਰ ਰਹੀਆਂ ਨੇ ਤੇ ਮੱਛਰ ਵਾਲੀ ਮਸ਼ੀਨ ਚੱਲੀ ਜਾਂਦੀ ਆ ਫਿਰ ਮੈਂ ਪੱਠੇ ਵੱਢ ਲਿਆ ਮੈਂ ਤੂੰ ਇਹਨਾਂ ਨੂੰ ਅੰਦਰ ਬੰਨ ਦੇਗਾ ਭੋਲੇ ਨੂੰ ਚੱਲ ਠੀਕ ਆ ਇਹਨਾਂ ਨੂੰ ਚੱਲ ਮੈਂ ਬੰਨਦੂ ਨਹੀਂ ਤਾਂ ਚਲੋ ਆਪਾਂ ਫਿਰ ਪੱਠੇ ਚੱਕ ਲੈ ਕੇ ਬਲੌਗ ਐਡਿਟ ਕਰਨਾ ਸੀ ਕੱਲ੍ਹ ਕਰਿਆ ਨੀਗਾ ਰਾਤ ਤਾਂ ਕਰਕੇ ਹੁਣ ਕੀਤਾ ਪੱਠਿਆਂ ਦਾ ਕੀ ਆ ਤਾਂ 15 ਮਿੰਟ ਵੱਢ ਲਿਆਉਣੇ ਫੇਰ ਹੀ ਆ ਕੇ ਚਾਹ ਪਾਣੀ ਪੀਵਾਂਗੇ ਕੀ ਆ ਆਹੋ ਬਣਾ ਦੀ ਮੇਰੇ ਮਿੱਠਾ ਥੋੜ੍ਹਾ ਪਾਈ ਮੈਂ ਦੁੱਧ ਜੀ ਉਹਨੇ ਬਣਾ ਦੀ ਮੈਂ ਤੜਕੇ ਨਹੀਂ ਬਣਾਈ ਸੀਗੀ ਮਿੱਠਾ ਘੱਟ ਕਰਕੇ ਥੋੜ੍ਹਾ ਦੁੱਧ ਪੀਆ ਕਰਾਂਗੇ ਕਿਉਂਕਿ ਤੁਹਾਨੂੰ ਪਤਾ ਆਪਾਂ ਵੇਟ ਘਟਾਉਣਾ ਕੁਆਂਟਿਟੀ ਹਰੇਕ ਚੀਜ਼ ਦੀ ਘਟਾਉਣੀ ਆ ਖਾਣਾ ਸਾਰਾ ਕੁਛ ਆ ਹੁਣ ਆਪਾਂ ਚੱਲੇ ਹਾਂ ਦੁੱਧ ਪਾਉਣ ਅਤੇ ਆਉਂਦੇ ਆਉਂਦੇ ਉੱਧਰੋਂ ਪਾਏ ਨੂੰ ਲਿਆ ਮੈਂ ਭੋਲੇ ਨੂੰ ਮਿਸਤਰੀ ਨੂੰ ਫਿਰ ਉਹ ਇੰਜਣ ਜਿਹੜਾ ਪਾਸੇ ਕਰਨਾ ਪਊਗਾ ਸਾਈਡ 'ਤੇ ਆਪਣਾ ਸਾਈਡ 'ਤੇ ਕਰਕੇ ਉਹਦੇ ਕਾਬਲੇ ਨਟ ਨੁਟ ਨਵੇਂ ਪਾਉਣੇ ਪੈਣਗੇ ਉਹ ਸਾਰੇ ਖਰਾਬ ਹੋਏ ਪਏ ਹੈਗੇ ਸੋ ਤਾਂ ਕਰਕੇ ਕਾਬਲੇ ਇਹਦੇ ਫਿਰ ਨੂੰ ਹਿੱਲੀ ਜਾਂਦਾ ਅਤੇ ਚਲੋ ਹੁਣ ਚੱਲੀਏ ਨਾਲੇ ਦੁੱਧ ਪਾਇਆ ਅੱਗੇ ਅਤੇ ਨਾਲੇ ਤਾਏ ਨੂੰ ਚੜ੍ਹਾ ਲਿਆ ਅੱਗੇ ਫਿਰ ਚੱਲਾਂਗੇ ਉੱਧਰ ਇੰਨਾ ਨਹੀਂ ਬਾਲਟੀਆਂ ਭਰੀਆਂ ਪਈਆਂ ਪਾਣੀ ਦਿਖਾ ਦੀ ਮਾੜਾ ਜਿਹਾ ਬਾਹਰ ਲੰਘਣ ਨੂੰ ਗਰਮੀ ਦੇ ਵਿੱਚ ਕੰਮ ਕਰਨਾ ਬਹੁਤ ਔਖਾ ਲੀੜੇ ਧੋਣੇ ਕਿਹੜਾ ਸੌਖੇ ਆ ਉਹ ਵੇਖ ਪਪੀਤੇ ਦਾ ਮੂੰਹ ਵੇਖੋ ਕਿਵੇਂ ਕਰਿਆ ਇਹ ਉਹ ਵੇਖੋ ਇਹ ਤਾਂ ਹੁੰਦਾ ਗਾ ਕਿਉਂਕਿ ਕੰਮ ਕਰਨ ਦੇ ਟਾਈਮ ਆਪਾਂ ਸੌਣਾ ਗਾ ਅਤੇ ਸੌਣ ਦੇ ਟਾਈਮ ਆਪਾਂ ਕੰਮ ਕਰਨਾ ਪਰ ਆਪਾਂ ਨੂੰ ਤਾਂ ਅੱਜ ਸਾਰਾ ਦੁਪਹਿਰੇ ਲੱਗੂ ਮੈਨੂੰ ਲੱਗਦਾ ਪੀਤੇ ਦੇ ਮੂੰਹ ਵਰਗ ਹੀ ਆਪਣਾ ਮੂੰਹ ਹੋਊਗਾ ਝਾਕਦੀ ਹੈਗੀ ਉਹ ਸਾਈਡ ਤੋਂ ਦੀ ਮਾੜਾ ਜਿਹਾ ਹੌਲੀ ਆਮਾ ਪੈਪ ਲਾ ਦੂੰ ਨਾਸਾਂ 'ਚ ਹਿਸਾਬ ਲੜਾ ਸੀ ਫਿਰ ਕਹਿੰਗੇ ਨਕਸੀਰ ਟੁੱਟ ਗਈ ਲਓ ਵੀ ਚਲੋ ਆਪਾਂ ਚੱਲਦੇ ਹਾਂ ਉੱਧਰ ਖੇਤ ਆ ਅਤੇ ਅੱਜ ਕਰਦੇ ਹਾਂ ਕੰਮ ਮੈਨੂੰ ਲੱਗਦਾ ਲੱਗਣਗੇ 4-5-6-7 ਘੰਟੇ ਇਹਦੇ ਰੱਖਿਆ ਨਹੀਂ ਕੋਈ ਗਲਾਸ ਗਲੂਸ ਹੁਣ ਯਾਰ ਪੱਠਿਆਂ ਦਾ ਕੀ ਹੱਲ ਹੋਊ ਮੈਂ ਤਾਂ ਸਹੁਰਿਆਂ ਤੋਂ ਰੌਂਡ ਅੱਪ ਮੰਗਾ ਕੇ ਵੀ ਛਿੜਕ ਕੇ ਦੇਖ ਲਈ ਪਰ ਇਹ ਸਾਲੇ ਮਰਦੇ ਹੀ ਨਹੀਂ ਗੇ ਜਿਵੇਂ ਇਹਦਾ ਕੀ ਹੱਲ ਕਰਗੇ ਇਹਦਾ ਵਾਹ ਕੇ ਜਾਂ ਤਾਂ ਹੀ ਲਾ ਦੇਵਾਂਗੇ ਝੋਨਾ ਬਾਅਦ 'ਚ ਛਿੜਕ ਦਿਆਂਗੇ ਉੱਤੇ ਆ ਨਟ ਥੱਲੜ ਦੇ ਨਵੇਂ ਪਾਉਣੇ ਪੈਣਗੇ ਫਿਰ ਨਹੀਂ ਤੇ ਫਿਰ ਫਿਰਦੇ ਕਾ ਤੂੰ ਚੂੜੀਆਂ ਪਵਾ ਦੇ ਤਾਇਆ ਇਹ ਥੱਲੇ ਕੋ ਨਾ ਕੋਈ ਦੇਊਗਾ ਉਧਰੋਂ ਚੱਕ ਦੂੰ ਮੈਨੂੰ ਲੱਗਦਾ ਆ ਮਿੱਟੀ ਆ ਇੱਥੋਂ ਇੱਥੇ ਦੂਜੀ ਆਹ ਪਤਲੀ ਆ ਆਹ ਸਹੀ ਲੱਗੂ ਮਿਸਤਰੀ ਬਈ ਮਿਸਤਰੀ ਹੁੰਦਾ ਗਾ ਦੇਖੋ ਨਾਲੇ ਜ਼ੋਰ ਨਹੀਂ ਲਾਇਆ ਇੰਨਾ ਅਤੇ ਤਾਂ ਵੀ ਸਾਰਾ ਕੁਝ ਕੱਢ ਕੇ ਐਂ ਬਦਲ ਦਿਆਂਗੇ ਥੱਲਿਓ ਅਤੇ ਜੇ ਅਸੀਂ ਲੱਗੇ ਹੁੰਦੇ ਕਿ ਨਹੀਂ ਜਾਂਟੀ ਇੰਜਣ ਥੱਲੇ ਲਾ ਲੈਣਾ ਭਾਵੇਂ 10 ਜਣੇ ਇਕੱਠੇ ਕਰਨੇ ਪੈਂਦੇ ਇੰਜਣ ਥੱਲੇ ਲਾ ਕੇ ਫੇਰ ਸਾਰਾ ਕੁਝ ਕਰਦੇ ਪਹਿਲੀ ਗੱਲ ਤਾਂ ਆਪਾਂ ਨਾਟ ਹੀ ਬਹੁਤ ਔਖੇ ਭੰਨਣੇ ਜੀ ਦੁਪਹਿਰਾਂ ਤਾਂ ਆਪਾਂ ਨੂੰ ਨਟ ਵੱਢਦਾ ਨੂੰ ਹੋ ਜਾਣਾ ਇੰਜਣ ਦਾ ਕੱਢਣਾ ਕੁੱਟਣਾ ਕੱਲ੍ਹ 'ਤੇ ਜਾਵੇ ਨਹੀਂ ਜੀ ਗੱਲ ਉਹਦੇ ਨੂੰ ਪੱਠਿਆਂ ਦਾ ਟਾਈਮ ਹੋ ਜਾਂਦਾ ਆਪਣਾ ਚੱਕੀ ਲਿਆ ਵਾਹਵਾ ਪਾਣੀ ਹੈਂਡਲ ਤਾਂ ਬਹੁਤ ਮਰਾ ਤੇ 30-35 ਹੈਂਡਲ ਮਰਾਏ ਆ ਪਰ ਪਾਣੀ ਚਕਾ ਲਿਆ ਕਾਮਯਾਬ ਹੋ ਗਏ ਅਸੀਂ ਪਰ ਇਹਦੀ ਸੈਟਿੰਗ ਕਰਨੀ ਆ ਥੋੜ੍ਹੀ ਪੱਟੇ ਪੁੱਟੇ ਦੀ ਹੁਣ ਤਾਂ ਚੱਕ ਲਈ ਹੁਣ ਤਾਂ ਚੱਕ ਹੀ ਲਊਗਾ ਗੱਲ ਬਣ ਗਈ ਪਾਣੀ ਚੱਕ ਲਿਆ ਪਰ ਨਾ ਖੂਹ 'ਚ ਜਿਹੜਾ ਪਾਣੀ ਪੈ ਗਿਆ ਨਾ ਮਿੱਟੀ ਡਿੱਗੀ ਸੀਗੀ ਅਤੇ ਉਹ ਪਾਣੀ ਆ ਰਿਹਾ ਹਜੇ ਬਾਹਰ ਸਾਫ਼ ਕਰ ਜੂਗਾ ਹੌਲੀ 2-4 ਮਿੰਟ ਚੱਲ ਕੇ ਲੈ ਕੇ ਆਓ ਰੋਟੀ ਕਾਹਦੀ ਆ ਚਾਰ ਨਾ ਰਾਤ ਨੂੰ ਹੋਰ ਕੀ ਆ ਦਾ ਹੈ ਨਹੀਂ ਜਮਾ ਹੀ ਪਕੌੜਿਆਂ ਦੀ ਨਹੀਂ ਖਾਂਦਾ ਕੜੀ ਲਿਆ ਦੇ ਚੱਲ ਖਿਚੜੀ ਕਿੰਨੀ ਕੁ ਪਈ ਆ ਖਿਚੜੀ ਥੋੜ੍ਹੀ ਜਿਹੀ ਪਾ ਲਈ ਘਿਓ ਪਾ ਲਈ ਸਾਰੇ 'ਚ ਅਤੇ ਲਓ ਵੀ ਹੁਣੇ ਹੁਣੇ ਆ ਕੇ ਘਰੇ ਨਹਾ ਧੋ ਕੇ ਮਸਾਂ ਹੋਇਆ ਗਰਮੀ ਬਹੁਤ ਨਜਾਇਜ਼ ਆ ਬਾਹਰ
ਤੇ ਜਿਹੜਾ ਆਪਣਾ ਕੰਮ ਸੀਗਾ ਹੋ ਗਿਆ ਸੋ ਫਾਈਨਲੀ ਪ੍ਰਮਾਤਮਾ ਨੇ ਕਿਰਪਾ ਕਰਤੀ ਤੇ ਆਪਣਾ ਇੰਜਨ ਚੱਲ ਪਿਆ ਪਰ ਪਾਣੀ ਨਹੀਂ ਹਾਂ ਮਤਲਬ ਪਾਣੀ ਆ ਗਿਆ ਟਿਊਬਵੈਲ ਚੱਲ ਪਿਆ ਪਾਣੀ ਚੱਕ ਲਿਆ ਪਰ ਉਹਦੇ 'ਚ ਪਾਣੀ ਇੰਨਾ ਗੰਦਾ ਇਸ ਕਰਕੇ ਆ ਰਿਹਾ ਗਾ ਕਿਉਂਕਿ ਨਾ ਜਿਹੜੇ ਬੰਦੇ ਕੋਲ ਆਪਣਾ ਵਾਹਨ ਸੀਗਾ ਪਹਿਲਾਂ ਠੇਕੇ 'ਤੇ ਉਹ ਬੰਦੇ ਨੇ ਨਾ ਪ੍ਰਵਾਸਤੀ ਨਹੀਂ ਕਰੀ ਕੇਅਰ ਨਹੀਂ ਕਰੀ ਖੂਹ ਦੇ ਨਾਲੋਂ ਨਾਲੋਂ ਨਾ ਹੱਲ ਲਾ ਕੇ ਮਿੱਟੀ ਲਾਤੀ ਉਹਦੇ ਕਰਕੇ ਖੂਹ ਦੇ ਵਿੱਚ ਜਦੋਂ ਪਾਣੀ ਆਇਆ ਮਤਲਬ ਜੋ ਕਣਕ ਨੂੰ ਲਾਸਟ ਪਾਣੀ ਲਾਇਆ ਹੋ ਗਏ 2-2.5 ਮਹੀਨਿਆਂ ਦੀ ਗੱਲ ਹੋ ਗਈ 3 ਮਹੀਨੇ ਅਤੇ ਉਦੋਂ ਉਹ ਪਾਣੀ ਨਾਲ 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 ਖੂਹ ਦੇ ਮੂਹਰੀਆਂ ਸੀਗੀਆਂ ਖੁਰ ਖੁਰ ਕੇ ਮਿੱਟੀ ਵਿੱਚ ਗਈ ਉੱਥੋਂ ਮਿੱਟੀ ਗਈ ਬੋਰ ਦੇ ਵਿੱਚ ਅਤੇ ਬੋਰ ਦੇ ਵਿੱਚ ਗਈ ਜੰਮ ਅਤੇ ਅੱਜ ਹੈਂਡਲ ਆਪਾਂ ਘੱਟੋ ਘੱਟ 45 ਹੈਂਡਲ ਮਾਰੇ ਹੈਗੇ ਅਤੇ ਉਦੋਂ ਬਾਅਦ ਪਾਣੀ ਚੱਕਿਆ ਅਤੇ ਹਜੇ ਵੀ ਘੱਟੋ ਘੱਟ ਜੇ ਆਪਣਾ ਇੰਜਨ 2 ਘੰਟੇ ਚੱਲੂਗਾ ਲਗਾਤਾਰ ਫਿਰ ਪਾਣੀ ਸਾਫ਼ ਕਰੂਗਾ ਹਜੇ ਵੀ ਇੰਨੀ ਗਾਰ ਆਈ ਜਾਂਦੀ ਹੈ ਮਿੱਟੀ ਆਈ ਜਾਂਦੀ ਹੈ ਥੱਲਿਓ ਅਤੇ ਉਹ ਹੁਣ ਵਿਹਣਿਆ ਚਲੋ ਉਹ ਤਾਂ ਹੁਣ ਚਲਾ ਦੇਵਾਂਗੇ ਇਹ ਮੈਂ ਮਤਲਬ ਪੱਠੇ ਪੁੱਠੇ ਪਾਉਣ ਵਾਸਤੇ ਰੱਖੀ ਵੀ ਹੈਗੀ ਅਤੇ ਜਾਂ ਹੁਣ ਜਿਵੇਂ ਓਏ ਕੋਈ ਗੱਲ ਹੀ ਨਹੀਂ ਗੀ ਸਾਰਿਆਂ ਨੂੰ ਪਤਾ ਹੀ ਆ ਕੰਮ ਧੰਦੇ ਵਾਲੇ ਬੰਦੇ ਐਂ ਹੁੰਦੇ ਹੈਗੇ ਅਤੇ ਕੋਈ ਨਹੀਂ ਮੈਨੂੰ ਕਰੋ ਮੇਰਾ ਲੋਨ ਕਰੋ 20-25 ਹਜ਼ਾਰ ਦਾ ਫਿਰ ਲਿਆਵਾਂਗੇ ਅਤੇ ਬਾਕੀ ਹੁਣ ਰੋਟੀ ਪਾਣੀ ਛਕਦੇ ਹਾਂ ਰੈਸਟ ਕਰਦੇ ਹਾਂ 3-4 ਵਜੇ ਉੱਠ ਕੇ ਪਾਵਾਂ ਪੱਠੇ ਅਤੇ ਫਿਰ ਮਿਲਾਂਗੇ ਕਰਾਂ ਬਲੌਗ ਨੂੰ ਕੰਟੀਨਿਊ ਹਾਏ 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 ਨਜ਼ਾਰਾ ਆ ਗਿਆ ਵੇਖ ਇੱਧਰ ਕਿੱਡੀ ਠੰਡੀ ਹਵਾ ਚੱਲੀ ਜਾਂਦੀ ਹੈ ਮੀਂਹ ਮੂੰਹ 'ਚ ਆਈ ਜਾਂਦੀ ਹੈ ਕਿੰਨਾ ਗੰਦਾ ਮੌਸਮ ਹੋ ਗਿਆ ਮੀਂਹ ਮੂੰਹ ਆ ਸਕਦਾ ਗਰਮੀ ਵੀ ਇੰਨੀ ਕੁ ਨਹੀਂ ਆਇਆ ਸੀ ਨਾ ਵੇਖ ਲਓ ਪੱਠੇ ਲਾਉਂਦਾ ਕੀ ਹਾਲ ਹੋਇਆ ਪਿਆ ਹੁਣ ਮਸਾਂ ਮਾੜੀ ਠੰਡੀ ਠੰਡੀ ਹਵਾ ਚੱਲੀ ਹੈ ਨਾ ਪੱਠੇ ਹਜੇ ਨਹੀਂ ਰਲਾਏ ਹਜੇ ਰਹਿੰਦੇ ਆ ਰਲਾਣੇ ਵਾਲੇ ਦਵਿੰਦਰ ਐਂ ਕਰਕੇ ਪੱਠੇ ਦਾ ਮੈਂ ਹੁਣ ਰਲਾ ਦਿੰਦਾ 2 ਮਿੰਟਾਂ ਨੂੰ ਤੁਹਾਨੂੰ ਕੀ ਲੱਗਦਾ ਗਾ ਅਸੀਂ ਝੋਨਾ ਲਾ ਪਾਵਾਂਗੇ ਕਿ ਨਹੀਂ ਲਾ ਪਾਵਾਂਗੇ ਪੱਠੇ ਬੀਜ ਪਾਵਾਂਗੇ ਕਿ ਨਹੀਂ ਬੀਜ ਪਾਵਾਂਗੇ ਮੈਨੂੰ ਲੱਗਦਾ ਨਹੀਂ ਰੱਬ ਕੁਛ ਕਰਨ ਦੇਊਗਾ ਹੈ ਪੱਖੀ ਕਿਆ ਬਾਤ ਆ ਮੌਸਮ ਪਰ ਊਂ ਸੋਹਣਾ ਲੱਗਦਾ ਗਾ ਪਰ ਮੀਂਹ ਨਾ ਆਵੇ ਯਾਰ ਮੀਂਹ ਆ ਤਾਂ ਨਾ ਗੰਦ ਹੀ ਪੈ ਜਾਣਾ ਗਾ ਹੈਂ ਨਾ ਉੱਥੋਂ ਲਿਆਵਾਂਗੇ ਆਪਾਂ ਜਾਂਟੀ ਕਿਉਂ ਜਾਂਟੀ ਬਾਈ ਕੇ ਲੱਗੀ ਆ ਪਿਆ ਮੱਕ ਛੱਲੀਆਂ ਵਾਲਾ ਉੱਥੋਂ ਲਿਆਵਾਂਗੇ ਕਿੰਨਾ ਸੋਹਣੀ ਪੂਰਿਆ ਗਈ ਪਰ ਇਹ ਮਾੜੀ ਆ ਮਾੜੀ ਆ ਇਹ ਤੈਨੂੰ ਪਤਾ ਨਹੀਂ ਗਾ ਬਦਤਮੀਜ਼ ਤੈਨੂੰ ਲਬੜਾ ਮਾਰਨ ਕਿਹਨੇ ਕਿਹਾ ਸੀ ਭੂਰ ਤਾਂ ਪੈਣ ਲੱਗ ਗਈ ਆ ਹਾਂ ਦੱਸੀ ਪਰ ਮੀਂਹ ਦਾ ਕੋਈ ਫਾਇਦਾ ਨਹੀਂ ਫਾਇਦਾ ਕੀ ਨੁਕਸਾਨ ਹੀ ਆ ਸਾਨੂੰ ਤਾਂ ਹਾਂ ਸਾਡੇ ਤੋਰੀਆਂ ਪਹਿਲਾਂ ਨਹੀਂ ਲੱਗਦੀਆਂ ਹੋਰ ਲੱਗਣ ਵੜ ਜਾਣਗੀਆਂ ਪਹਿਲਾਂ ਲੱਗਦਾ ਪਹਿਲਾਂ ਮੁੜੇ ਆਉਣੇ ਆ ਅੱਧੀ ਬਾਲਟੀ ਕਰਕੇ ਸਾਰੇ ਬਾਣ ਚ ਹੋਰ ਲੱਗਣ ਰਾਤ ਕਿੰਨੇ ਹੋਣਗੇ 5-6 ਕਿਲੋ ਮਸਾ ਹੋਣਗੇ ਪਤਾ ਨਹੀਂ ਆ ਹੋਏ ਵੀ ਹੁਣ ਕਾਕਰੋਚਾਂ ਨੂੰ ਆ ਗਈਆਂ ਬਾਹਰ ਨਿਕਲ ਕੇ ਕਿਉਂਕਿ ਉਹ ਲਾਈਟ ਜਾਪੜੀ ਨਾ ਨਹੀਂ ਤਾਂ ਕੋਈ ਨਹੀਂ ਨਿਕਲਦਾ ਮੈਂ ਇਕੱਲੇ ਨੇ ਪੱਠੇ ਲਾਉਣੇ ਪਾਉਣੇ ਸੀ ਸਭ ਕੁਛ ਕਰਨਾ ਸੀ ਉਹੀ ਤਾਂ ਗੱਲ ਹੈ ਨਾ ਫਿਰ ਹੁਣ ਆਪਣੇ ਵੀ ਆ ਰਹਿ ਗਏ ਬਾਈ ਇੰਨੇ ਕੁ ਪੱਠੇ ਪਤਾ ਤਾਂ ਲੱਗ ਹੀ ਜਾਣਾ ਵੀਰ ਜੀ ਆਓ ਜਾਂਦੀ ਆ ਆਂਟੀ ਤੂੰ ਕਿੱਧਰ ਆਈ ਇੱਧਰ ਸਭ ਨੂੰ ਆਪੋ ਆਪਦੇ ਕੰਮਾਂ ਦੀ ਹੈ ਹਨਾ ਸਭ ਨੂੰ ਆਪੋ ਆਪਦੇ ਕੰਮਾਂ ਦੀ ਆਂਟੀ ਨੂੰ ਪਾਥੀਆਂ ਦੀ ਵੇਖ ਕਾਗਜ਼ ਚੱਕੀ ਜਾਂਦੀ ਲੈ ਤੇ ਝਾੜ ਕੇ ਮੁੜ ਕੇ ਆਉਣੇ ਵੀ ਨੀ ਪਰ ਦਿਲ ਕੋਈ ਗਿਆ ਨਾ ਹਾਂ ਮੰਮੀ ਨੇ ਤੈਨੂੰ ਬੁਲਾਉਣਾ ਜੇ ਕੁੱਤੇ ਦਾ ਗੂੰ ਤਾਂ ਰੱਖ ਲਿਆ ਸਿਰ ਤੇ ਇਹਨਾਂ ਦਾ ਕੀ ਚੱਕਣਾ ਪਸ਼ੂਆਂ ਦਾ ਹਰੇਕ ਹੀ ਚੱਕਦਾ ਆ ਭਾਬੀ ਇਹ ਤੇ ਕਣਕਾਂ ਵਗੀ ਜਾਂਦੀਆਂ ਵੀਰੇ ਆ ਗੋਆ ਦਾ ਬਟਰ ਮੂਹਰੇ ਰੱਖਿਆ ਵੇਖ ਇੱਧਰ ਇਹ ਕੀ ਗ੍ਰੀਨਰੀ ਕਿੰਨੀ ਸੋਹਣੀ ਲੱਗਦੀ ਦੇਖ ਮੈਂ ਨਾ ਅੱਜ ਸੋਚੀ ਜਾਂਦੀ ਸੀ ਅੰਦਰ ਵੀ ਘਾਣ ਪਾਣੀ ਛੱਡ ਦੇ
क्योंकि सुक्या जो पिया थोड़ा जहा मौसम देखो बदल कि बनया आ थोड़ी थोड़ी कणिया तो आने लग गई इधर तुम पता पक्षी कदों बहर बहते होंगे कोई दस सकता मैनू कमेंट करो जिन्हें जिन्हें ने समझ लिया भी पक्षी क्यों बहर बैठे आ वैसे सारे मैं पता मेरे ना तो सियाने ही सारे हाय हाय कि सुनी वो चल पी है ना बहाने को बाहर ही मैं सारा नु गया भी कमेंट करके दसो भी पशु पक्षी है आंटी मैं सारे जने नु आख्या मैं कमेंट करके दसो भी पशु पक्षी किवें बाहर बैठे आ की रीजन हो सकता अंदर चल वे मैं अह सारे मैं कमेंट करके दसो भी पशु पक्षी बहर क्यों बैठे एदू पहला पशु पक्षी अंदर चले इधर वेख लो दविंदर दे काम एक मंजा दो मंजा एक बेड एक आ बेड एक मंजा हो सारा कुछ छड के कहीं थले बैठ के रोटी खानी आ जमीन नाल जुड़े हुए लोग आ ना आप करके नहीं जमीन नाल नहीं है कि मंजे उच्चे आ सैट नहीं आदि लत्त तो उत्ते बैठ के खाला चौंकड़ी मार के है वो उत्ते बह के खाला लो कर लो गल ये कि नवा स्टाइल हो गया लो जी हुण वेला हो चुके अज दी बात दा काली काली मां लाल लाल बच्चे जिधर जावे मां उधर ही जान बच्चे तो दसो सौखा जानसर है गा हाँ इधर भी आ गए बाबे फट के लियाने पैंदे ना गद्दी दे आए नहीं आते बाबे फट के लियाने पैंदे फिर गद्दी ते पाउणे पैंदे हुण तैनूं पता थोड़ा जिहा वड्डे बाबे भी आ गए नहा धो के आए कि आई आए आ टैं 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 इह तां मूसे वाला आया बंदा बाबे तां ना हो गए मैनूं पता ही नहीं लगदी मंजे ते बह के रोटी खानी थले बह के खांदी आ लो भी अज अपना इंजन भी चल पे वधिया हो गया सारा कुछ तो कल तुहाडे वास्ते आऊगा जिहड़ा ब्लॉग वो आऊगा क्यू एन ए वाला गा तो सारे जने इंजॉय करोंगे तो अज दे ब्लॉग दा आपां करन लगे एंड मिलदे हां कल नूं होर नवें ब्लॉग नाल टिल देन बाय बाय टेक केयर गुड नाइट पै गए महाराज जी।